ਹਾਂ ਤੁਹਾਡੇ ਪੁੱਤਰ ਨੇ ਕੁਰਬਾਨੀ ਕੀਤੀ ਦੇਸ਼ ਵਾਸਤੇ, ਤੁਹਾਡੇ ਬੇਟੇ ਨੇ ਕੀਤੀ ਹੈ, ਘਾਟਾ ਤਾਂ ਨਹੀਂ ਪੂਰਾ ਕਰ ਸਕਦੇ। ਉਹਨੂੰ ਉੱਥੇ ਵਿਗਾੜ ਕੇ ਮਾਰ ਦੇਣੀ ਸੀ, ਮਰਨਾ ਮੈਂ ਜਾਂ ਫਿਰ ਦੱਸਿਆ ਗੱਡੀ ਇਕੱਲਾ ਹੀ ਆ ਜੋ ਏ ਘਟਨਾ ਤੁਹਾਨੂੰ ਕਿੱਦਾਂ ਪਤਾ ਲੱਗਾ ਤੁਹਾਡੇ? ਮੈਨੂੰ ਫੋਨ ਆ ਗਿਆ ਸੀ, ਮੈਨੂੰ ਤਾਂ ਦੱਸਿਆ ਨਹੀਂ, ਕਹਿੰਦੇ ਲੜਾਈ ਹੋਈ ਹੈ ਅਤੇ ਉਹ ਮੁੰਡੇ ਆਪਣੇ ਭਰਾ ਵੱਲ ਲੜ ਪਏ ਨੇ, ਮੈਨੂੰ ਦੱਸਿਆ ਨਹੀਂ। ਜਦੋਂ ਉੱਥੋਂ ਆਇਆ ਫੋਨ ਦੱਸਿਆ, ਮੈਂ ਕੀ ਹੋਇਆ? ਕਹਿੰਦੇ ਕੁਛ ਨਹੀਂ ਹੋਇਆ, ਲੜਾਈ ਹੋਈ ਆ, ਮੈਨੂੰ ਫਿਰ ਅੰਦਰ ਵਾੜ ਗਿਆ, ਇਹ ਲੜਾਈ ਹੋਈ ਉਹਨਾਂ ਦੀ ਆਪਸ ਭਰਾਵਾਂ ਦੀ। ਅਤੇ ਮੈਂ ਆ ਗਿਆ, ਮੈਨੂੰ ਕੀ ਪਤਾ ਵੀ ਆਹ ਗੱਲ ਵਾ। ਦੁਖਦਾਈ ਘਟਨਾ ਵਾਪਰੀ ਹੈ, ਬੜੀ ਬੜੀ ਦੁਖਦਾਈ, ਬਹੁਤ ਹੀ ਮਾੜੀ ਘਟਨਾ ਵਾਪਰੀ ਹੈ, ਪਰ ਇਹ ਬਹਾਦਰ ਪੰਜਾਬ ਪੁਲਿਸ ਦੇ ਇੱਕ ਬਹੁਤ ਬਹਾਦਰ ਮੁਲਾਜ਼ਮ ਸੀਗਾ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਜਿਹੜੇ ਕਿ ਗੱਡੀ ਖੋਹ ਕੇ ਭੱਜੇ ਸੀ ਕ੍ਰਿਮੀਨਲ, ਜਿਹਨਾਂ ਕੋਲ ਵੈਪਨ ਸੀਗਾ, ਉਹਨਾਂ ਦਾ ਪਿੱਛਾ ਕਰਕੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਜਿਸ 'ਚ ਗੋਲੀ ਵੱਜੀ, ਸ਼ਹੀਦ ਹੋਇਆ ਮੁਲਾਜ਼ਮ ਸਾਡਾ। ਅੱਜ ਅਸੀਂ ਸਾਰੇ, ਸਾਡੇ ਆਈ ਜੀ ਸਾਹਿਬ ਜਲੰਧਰ ਰੇਂਜ, ਆਈ ਜੀ ਬਾਰਡਰ ਰੇਂਜ, ਸਾਰੀ ਫੋਰਸ ਪਰਿਵਾਰ ਦਾ ਦੁੱਖ ਸਾਂਝਾ ਕਰਨ ਇੱਥੇ ਆਏ ਹਾਂ ਸਾਰੇ ਕੇ ਸਾਰੇ। ਬਾਕੀ ਜਿਹੜੀ ਕੋਈ ਅਨਾਊਂਸਮੈਂਟ ਹੈ ਸਰਕਾਰ ਵੱਲੋਂ, 2 ਕਰੋੜ ਰੁਪਇਆ, 1 ਕਰੋੜ ਰੁਪਇਆ ਗਵਰਨਮੈਂਟ ਵੱਲੋਂ ਹੈ, 1 ਕਰੋੜ HDFC ਇੰਸ਼ੋਰੈਂਸ ਵੱਲੋਂ, ਪਰ ਪੈਸੇ ਦੇ ਨਾਲ ਭਰਪਾਈ ਨਹੀਂ ਹੋ ਸਕਦੀ, ਕਿਉਂਕਿ ਇਕੱਲਾ ਇਕੱਲਾ ਮੁੰਡਾ ਸੀ ਇਹਨਾਂ ਦਾ, ਇੱਕ ਸਿਸਟਰ ਹੈ, ਨੌਜਵਾਨ ਮੁੰਡਾ ਸੀਗਾ। ਅਸੀਂ ਸਾਰਾ ਬਸ ਇੱਕ ਤਰਫ ਅਸੀਂ ਬੜਾ ਇੱਥੇ ਸਾਰੀ ਦੀ ਸਾਰੀ ਫੋਰਸ ਜਿਹੜੀ ਪ੍ਰਾਊਡ ਹੈ ਕਿ ਜਿਹੜੀ ਸ਼ਹਾਦਤ ਇਹਨੇ ਦਿੱਤੀ ਹੈ, ਦੂਜੇ ਤਰੀਕੇ ਨਾਲ ਪਰਿਵਾਰ ਦਾ ਵੀ ਦੁੱਖ ਜਿਹੜਾ ਹੈ ਉਹ ਅਸੀਂ ਸਾਂਝਾ ਕਰਾਂਗੇ। ਸਾਡਾ ਪੰਜਾਬ ਪੁਲਿਸ ਦਾ ਆਪਣਾ ਪਰਿਵਾਰ ਹੈ, ਅਸੀਂ ਸਾਂਭਾਂਗੇ ਪਰਿਵਾਰ ਨੂੰ। DG ਸਾਹਿਬ ਵੱਲੋਂ ਉਹਨੇ ਮੇਰੀ ਡਿਊਟੀ ਲਾਈ ਸੀ ਉਚੇਚੇ ਤੌਰ 'ਤੇ, ਇੱਥੇ ਆ ਕੇ ਸਾਰੇ ਕੇ ਸਾਰਾ ਜਿਹੜਾ ਸੰਸਕਾਰ ਸ਼ਾਮਿਲ ਹੋਏ। ਫਾਦਰ ਵੀ ਜੋਬ ਕਰਦੇ ਸੀ, ਇਹਨਾਂ ਦੇ ਫਾਦਰ ਪਹਿਲਾਂ ਜੋਬ ਕਰਦੇ ਸੀ, ਉਹਨਾਂ ਦੀ ਵੀ ਸਰਵਿਸ ਦੌਰਾਨ ਡੈਥ ਹੋ ਗਈ ਸੀਗੀ। ਸੋ ਬੜਾ ਹੀ ਮੰਦਭਾਗੀ ਘਟਨਾ ਜਿਹੜੀ ਪਰਿਵਾਰ ਨਾਲ ਵਾਪਰੀ ਹੈਗੀ, ਪਰ ਸ਼ਹਾਦਤ ਜਿਹੜੀ ਹੈ ਬਹੁਤ ਵੱਡੀ ਸ਼ਹਾਦਤ ਇਹਨਾਂ ਨੇ ਦਿੱਤੀ ਹੈ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ, ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ। ਤੋ ਇਹ ਸਾਡਾ ਆਪਣਾ ਪਰਿਵਾਰ ਹੈ, ਪੰਜਾਬ ਪੁਲਿਸ ਇਸ ਪਰਿਵਾਰ ਨਾਲ ਪੂਰਾ ਸੰਭਾਲੇਗੀ ਔਰ ਖੜੇਗੀ। ਧੰਨਵਾਦ।